ਭਾਜੀ ਰੰਗ ਪੱਟੀ ਜਾ ਰਿਹਾ ਅੱਗੇ ਇਹ ਤਾਂ ਛੱਡ ਦੋ ਚੁੱਕੀ ਰੈਡੀ ਦੀ ਆਜ਼ਾਦ ਵਾਹ ਵੇ ਵਾਹ ਚਲੋ ਰੈਡੀ ਚੱਲੋ ਨਾ ਜਦੋਂ ਇਹ ਅਗਲੇ ਟਾਇਰ ਲੈ ਅਗਲੇ ਪੈਰ ਦੀ ਚੁੱਕਾ ਪਿਛਲੇ ਵੀ ਇਹ ਉਹਦੇ ਥੱਲੇ ਪੈਕਿੰਗ ਦੇ ਲਈਏ ਫਟੀਆਂ ਹੋਰ ਵੀ ਜਿੱਥੇ ਤੱਕ ਸੀਨ ਦੀ ਟਾਟਾ ਕਸੇ ਨਾ ਟਾਟੇ ਉਹ ਪਲੇਟ ਰਹਿ ਗਿਆ ਇੱਥੋਂ ਲੰਘਿਆ ਨਹੀਂ ਜਾਂਦਾ ਪਿਆ ਹਾਂ ਅੱਛਾ ਹਾਂ ਡਾਪਾ ਲਾਇਆ ਹੁੰਦਾ ਫੇਰ ਤੁਸੀਂ ਕਰਨੀ ਕੀ ਕਰਨਾ ਹੁੰਦਾ